अस्सलाम वालेकुम ग्रुप वालों की हाल 375 मॉडल 21 कोटल ट्रैक्टर जैनमन है ਤੁਹਾਡੇ ਸਾਹਮਣੇ ਕੰਡੀਸ਼ਨ ਹੈਗੀ ਹੈ ਜੀ ਜ਼ਿਮੀਦਾਰ ਟਰੈਕਟਰ ਭਾਈਜਾਨ ਤੇ ਬਹੁਤ ਹੀ ਆਊਟ ਕਲਾਸ ਦਾ ਟਰੈਕਟਰ ਸਪੋਰਟ ਮਾਡਲ ਟਰੈਕਟਰ ਹੈ ਭਾਈਜਾਨ 375 ਆਲ ਪੰਜਾਬ ਦਾ ਨੰਬਰ ਹੈਗਾ ਜਿਸ ਵੀਰ ਨੇ ਲੈਣਾ ਹੈਗਾ ਜੀ ਬਾਇਓਮੈਟ੍ਰਿਕ ਮੌਕੇ ਤੋਂ ਮਿਲੇਗੀ ਤੇ ਬਾਇਓਮੈਟ੍ਰਿਕ ਕਰਾ ਕੇ ਮਾਲਕਾਂ ਨੇ ਦੇਣਾ ਹੈਗਾ ਜੀ ਬਾਇਓਮੈਟ੍ਰਿਕ ਤੋਂ ਬਗੈਰ ਆਪਾਂ ਨੇ ਟਰੈਕਟਰ ਉਹਨਾਂ ਨੇ ਦੇਣਾ ਜੀ ਜਿਸ ਵੀਰ ਨੇ ਲੈਣਾ ਹੈਗਾ ਜੀ ਬਾਇਓਮੈਟ੍ਰਿਕ ਇਹਨੇ ਮੌਕੇ ਤੇ ਕਰਨੀ ਪੈਣੀ ਤੇ 23.5 ਮਾਲਕਾਂ ਦੀ ਡਿਮਾਂਡ ਹੈ ਬਕਾਇਆ ਮੌਕੇ ਤੇ ਵਾਧਾ ਘਾਟਾ ਫੁੱਲ ਮੁਫਤਾਂ ਕਰਕੇ ਅਰਜੈਂਟ ਫਾਰ ਸੇਲ ਹੈਗਾ ਜਿਸ ਵੀਰ ਨੂੰ ਚਾਹੀਦਾ ਜੀ ਆ ਜਾ ਤੁਹਾਨੂੰ ਟਰੈਕਟਰ ਲੈ ਦਿੰਦੇ ਅੱਜ ਦੀ ਤਰੀਕ ਟਰੈਕਟਰ ਵੇਚਣਾ ਹੈਗਾ ਜਿਸ ਵੀਰ ਨੂੰ ਚਾਹੀਦਾ ਜੀ ਪਹੁੰਚ ਜਾਵੇ। ਅਸਲਾਮ ਵਾਲੇਕੁਮ।